माँ वो शब्द है जिसका सम्मान पूरी दुनिया के विच कीता जाता है। मदर डे ते कुछ लोग सोशल मीडिया के उत्ते सिर्फ एक दिन के लिए अपनी माँ के नाल तस्वीर खिंचा के पा देंगे, लेकिन अजिही भी तस्वीर है जो तुहानू यह बयां करती नज़र आएगी कि दुनिया में अजिहे भी बच्चे हैं जो अपनी माँ की कदर नहीं करते। जलंधर में एक अजिही बजुर्ग औरत है जिसके बेटे और बहू ने उसनू घरों बाहर काट रखा है। मुझे नहीं है, मैं तो कापियां की खातर आई सी बैंक दियाँ कापियां की खातर, क्योंकि मैं उतो पेंशन लेना चाहती सी, पेंशन आई हैं करतारपुर, इस करके कापियां की खातर मैं इतने आना पे, मैं और कोई कारण नहीं है। पर जिस तरह हालात ने इस वक्त काफी अंधेरा हो गया है, हां जी, उसके बाद भी तुसी इस वक्त इत्थे हो, मैं अपने घर वापस नहीं गए हो? वापस जाऊंगी, हुन कल जाके जाना रहना, हुन रात उठे कटनी है, फिर मैं गुरु घर चले जानी है एदा। पर जिस तरह पहला तुसी जानकारी देती है एक, हां जी, तानू जिस तरह कहंदे के इस वक्त ही घरों बाहर ही रह रहे हो, घर तुहाडे अंदर नहीं आ सकदा जा रहा? नहीं नहीं, ये गल है ना भाई, मैं चली जाती हाँ, मन जिदा हम पटकता बच्चों देख, जे जरा गाली गलोच बच्चों ना आते मैं गुस्सा आ जाता, फिर मेरे कमरे बच्चों आते मेरे को रोकड़ी है, तो मैं बोल पी हूँ, ना किसी भी गुस्से बंदा हूँ तो मैं बोलती हूँ, उदा मैं नहीं बोलती। यह नहीं भी मैं वो करती हाँ, मेरे च भी अवगुण है, मैं भी हाँ पुलन हार हाँ पापी हाँ सी, ऐसी गल नहीं, पर हूँ की करे जो बंदा भी हटता करता हर आए तो अखा समान हो, फिर बंदा दुख आता ही है ना, भी जरा कर बैठे बयान बयान मैं कुछ कर नहीं सकती, जो है बस यही है, नहीं कुछ दुख बयान माँ हाँ, पर हूँ जो हो गया सो हो गया, हुन हुन बस रब को ही परमात्मा जानता, वही नबारा गा। एक जिस तरह तुसी हो और भी इस तरह दे कई मावां ने, हां जी, उना नु की संदेश देना चाहंदे हो? संदेश मैं ही कहनी हां भी पुत्र सेवा करन बच्चे मावां दी, बस है मेरा छोटा है संदेश, और तो मैं कुछ कह नहीं सकती, मावां नु मैं काफी देर तो जी रही हाँ, 50 साल तो जी रही हाँ, जद ही मैं इतने आई हाँ करतारपुर दिल्ली, मैं अपने मापिया को अपना नौकरी करते इतने आए तो उही हिदायत शरूफ का काम से, लड़ाई झगड़ा दिन रात टिट्टा चलनी हाँ, बहुत कुछ देखिया, एक टाइम रोटी होंगी सी, दूसरे टाइम रोटी नसीब नहीं होंगी सी, आ टाइम से आदमी होंगे भी सी, क्या करिए हूँ, जो हो गया सो बीत गया, हूँ उसे रह गया, मैं हूँ की कहना, हूँ अगो जिंदगी है, पर चलो आपे परमात्मा दे आसे लंघ रही है, बस यही सही चले जाए कि वो बाकी भी अपने मां-पिओ नाल। मैं इस तो अलावा मैं जानकारी कुछ नहीं दे सकती, हाथ जोड़ के मेरी यही रिक्वेस्ट है, जिन्ना कुछ मेरा दिमाग काम करता, हूँ खाली हो गया, हूँ ना लड़ाई झगड़िया च ना बस और कुछ नहीं कर सकती। किस तरह की लड़ाई झगड़े हो रहे हैं? घर के बीच सो होनी क्या निक्किया निक्किया गल्लां, मैं तुहानूं दसां बस यही गल्लां बस और नहीं कुछ, इस करके मेरा मन डोल जांदा, तां मैं करो बाहर आके भाई लड़ाई बद ना जाए, तो मैं बाहर बह जानी आकर अपने रात में सुन ली जी, कि वालों मैं कि दसा, जे मैं कुछ कहूँगा तो ही मैं बोलूँ, कुछ पागल तो कोई है नहीं, पागल थोड़ा, जे कोई कुछ कहूँगा तो ही मैं अगर जवाब दूँगी, जे मैं आराम ना अपने कमरे सो जाऊँगी तो लड़ाई का जोर फिर वो अगले करे, कोई कोई नहीं, साढ़े भी त्रुटियाँ है, यह नहीं भी उन्होंने बदनामी कर जावा, मेरे च भी त्रुटियां कई है वा, वो सब जान परमात्मा जानता है, होर मैं कुछ नहीं कह सकती, बस हाथ जोड़ के मेरी आई तक वास्ते। जो इस वक्त अद्धी रात हो गई है, इस वक्त तुसी अपना समान लेके सड़क पे घूम रहे हो? घूमने रही मैं मजबूरी में आई हाँ काका जी, मैं सड़क पे घूमने लिए मजबूर हाँ, क्योंकि मैं उतो पेंशन कापी बगैर नहीं देंगे, 4 दिन हो गए मैं उठे, ठीक है, लेकिन
ਤੁਸੀਂ ਜਿਹੜਾ ਸਮਾਨ ਵਗੈਰਾ ਬੈਗ ਵਗੈਰਾ ਨੇ ਤੁਹਾਡੇ? ਹਾਂਜੀ, ਕੱਪੜੇ ਹੀ ਮੇਰੇ, ਪਿਛਾਕ ਚੈੱਕ ਕਰ ਸਕਦੇ ਹੋ ਤੁਸੀਂ ਹੋਰ ਕੁਝ? ਬੈਂਕ ਦੇ ਵਿੱਚ ਕੀ ਇਦਾਂ ਦਾ ਐਮਰਜੈਂਸੀ ਆ ਗਈ ਕਿ ਤੁਹਾਨੂੰ ਆ ਕੱਪੜੇ ਵਗੈਰਾ ਵੀ ਨਾਲ ਲਿਆਣੇ ਪਏ? ਕੱਪੜੇ ਤੇ ਮੈਂ ਫਿਰ ਕਾਫੀ ਦੇਰ ਤੋਂ ਪਏ ਸੀ ਮੇਰੇ ਕੱਪੜੇ, ਤਕਰੀਬਨ ਇੱਥੇ ਪਏ ਰਹਿੰਦੇ ਮੇਰੇ, ਮੈਂ ਚੱਕਣ ਨਹੀਂ ਮਾਰੀ ਪਈ, ਮੇਰੇ ਕੋਲ ਪਾਰ ਚੱਕਿਆ ਜਾਂਦਾ, ਮੈਂ ਇੱਥੇ ਰੱਖ ਜਾਂਦੀ ਸੀ। ਕਿੱਥੇ ਰੱਖ ਕੇ ਜਾਂਦੇ? ਐਂ ਕੰਟੀਨ ਦੇ ਵਿੱਚ, ਜਦੋਂ ਪੱਧਰ ਕਰ ਲਿਆ ਮੰਦਰ ਆਉਣਾ ਨਾ, ਮੈਂ ਇੱਥੇ ਮੰਦਰ ਆ ਗਿਆ, ਇੱਥੇ ਪਹਿਲੇ ਲੋਕਡਾਊਨ ਨਹੀਂ ਸੀ, ਖੁੱਲ੍ਹਾ ਹੁੰਦਾ ਸੀ ਮੰਦਰ, ਫਿਰ ਨਾਲ ਹੀ ਇੱਥੇ ਰੱਖ ਜਾਂਦਾ ਮੈਂ, ਨਾਲੇ ਚਾਹ ਪੀ ਜਾਂਦੀ, ਨਾਲੇ ਮੈਂ ਆਪਣਾ ਸਮਾਨ ਰੱਖ ਜਾਂਦਾ, ਫਿਰ ਲੈ ਜਾਂਦਾ। ਇੱਦਾਂ ਹਾਂਜੀ ਨੂੰਹ ਵਾਲੀ, ਹਾਂ ਫਿਰ ਇਹੀ ਆ ਗੱਲ, ਹੋਰ ਤਾਂ ਮੈਂ ਕੁਛ ਕਹਿ ਨਹੀਂ ਸਕਦੀ। ਬਾਹਰ ਲੜਾਈ ਦੇ, ਬਸ ਲੜਾਈ ਕਲੇਸ਼ ਆ, ਹੋਰ ਨਹੀਂ ਕੁਛ, ਹੋਰ ਤਾਂ ਨਹੀਂ, ਫਿਰ ਲੜਾਈ ਦੇ ਕਲੇਸ਼ ਦੇ ਦੁੱਖੋਂ ਬਾਹਰ। ਕਿਸ ਤਰ੍ਹਾਂ ਦਾ ਲੜਾਈ ਕਲੇਸ਼ ਕਰਦੇ ਨੇ? ਲੜਾਈ ਕਲੇਸ਼ ਹੈ ਵੀ ਆ, ਘਰ ਕਿਉਂ ਆਉਂਦੀ ਹੈ, ਘਰ 'ਤੇ ਮੈਂ ਰਹਿਣਾ ਰਹਿਣਾ, ਮੈਂ ਕਿਹਾ ਕਾਕਾ ਮੈਂ ਤਾਂ ਇੱਥੇ ਜਿੰਦੇ ਹੈਗੀ, ਮੈਂ ਤਾਂ ਆਉਣਾ ਨਾ, ਰਾਤ ਨੂੰ ਸੋਣਾ ਹੀ ਆ, ਬਸ ਹੋਰ ਕੋਈ ਗੱਲ ਨਹੀਂ। ਬਸ ਕੀ ਨਾਮ ਹੈ ਉਹਨਾਂ ਦਾ ਜਿਹੜੇ ਤੁਹਾਡਾ ਝਗੜਾ ਕਰਦੇ? ਮੈਂ ਝਗੜਾ ਮੇਰਾ ਕਿਤੇ ਨਹੀਂ ਕਰਨਾ, ਕੋਈ ਆਪਣੀ ਨੂੰਹਾਂ ਦਾ ਮੈਂ ਕੀ ਆਪਣਾ ਪੇਸ਼ ਕਰਾਂ, ਆਖੇ ਤੈਨੂੰ ਬੇਟਾ, ਉਹ ਮੇਰਾ ਬੇਟਾ ਹੈ ਪਰ ਹੁਣ ਉਹ ਵਕਤ ਨਹੀਂ। ਗੱਲ ਇੱਦਾਂ ਨਾ, ਜੇ ਇਹਦਾ ਆਪਣਾ ਹੀ ਪੈਸਾ ਖੋਟਾ ਹੈ ਤਾਂ ਬਾਣੀਆਂ ਨੂੰ ਕੀ ਦੋਸ਼ ਹੈ? ਸਾਰੀ ਗੱਲ ਮੁਕਾਤੀ ਮੈਂ ਤੁਹਾਨੂੰ, ਇੱਥੇ ਹੀ ਗੱਲ ਮੁਕਦੀ ਹੈ। ਵਿਵਹਾਰ ਤਾਂ ਠੀਕ ਆ, ਜੋ ਹੁਣ ਲੜਾਈ ਥੋੜ੍ਹੀ ਥੋੜ੍ਹੀ ਕਰਕੇ, ਪਹਿਲਾਂ ਤਾਂ ਉਹ ਸ਼ੁਰੂ ਕਰ ਦਿੰਦੇ ਲੜਾਈ, ਬਾਅਦ 'ਚ ਫਿਰ ਮੈਂ, ਮੇਰੇ ਕੋਲ ਗੁੱਸਾ ਆਉਂਦਾ ਆਈ ਨੂੰ, ਜਿੱਦਾਂ ਮੈਂ ਥੱਕੀ ਟੁੱਟ ਜਾਂਦੀ ਹਾਂ ਅਤੇ ਮੈਂ ਫਿਰ ਗੁੱਸੇ 'ਚ ਮੈਂ ਵੀ ਇੱਕ ਦੋ ਗੱਲਾਂ ਕਹਿ ਦਿੰਦੀ ਹਾਂ। ਬਾਹਰ ਤਾਂ ਮੈਨੂੰ 3 ਸਾਲ ਹੋ ਗਏ ਇੱਥੇ ਆਸ਼ਰਮ 'ਚ ਰਹਿੰਦੇ ਹਾਂ, ਇਹ ਪਿੱਛੇ ਐਸੀਵਲ ਹੋਸਟਲ ਦੇ ਪਿੱਛੇ ਰੈੱਡ ਕ੍ਰੋਸ ਆਸ਼ਰਮ ਜਿੱਥੇ ਮੈਂ ਨੌਕਰੀ ਕਰਦੀ ਸੀ, ਉਹਨਾਂ ਦੀ ਬ੍ਰਾਂਚ ਇੱਥੇ ਆ, ਉੱਥੇ ਰਹੀ ਹਾਂ। ਹੁਣ ਜੈਂਟਸ ਕਰਕੇ ਨਾ, ਜੈਂਟਸ ਆ ਸਾਰੇ, ਲੇਡੀਜ਼ ਕੋਈ ਨਹੀਂ ਹੈ, ਮੈਡਮ ਬਹੁਤ ਅੱਛੀ ਹੈ, ਉਹਨਾਂ ਨੇ ਮੈਨੂੰ ਛੱਤ ਦਿੱਤੀ, ਰਹਿਣ ਵਾਸਤੇ ਰਿਹਾਇਸ਼ ਦਿੱਤੀ, ਸਭ ਕੁਛ, ਕਿਉਂਕਿ ਬੱਚੇ ਸ਼ਾਦੀਸ਼ੁਦਾ, ਉਹ ਨਹੀਂ ਆਏ ਇੱਥੇ 3 ਸਾਲ, ਕੋਈ ਨਹੀਂ ਆਉਂਦਾ। ਮੈਂ ਹੀ ਖੁਦ ਜਾਂਦੀ ਸੀ, ਮੈਂ ਖੁਦ ਜਾਂਦੀ ਸੀ ਬੱਚਿਆਂ ਪੋਤੀਆਂ ਦੇਖਾਂ। ਬੇਟਾ ਮੇਰਾ ਕਹਿੰਦਾ ਸੀ ਇੱਥੇ ਰਹੋ, ਪਰ ਬਾਕੀ ਨਹੀਂ ਕੋਈ ਕਹਿੰਦਾ ਸੀ, ਬੇਟਾ ਕਹਿੰਦਾ ਸੀ ਕਿ ਮੈਂ ਫਿਰ ਗੁੱਸੇ 'ਚ, ਮੈਂ ਕਿ ਲੜਾਈ ਝਗੜੇ 'ਚ, ਮੈਂ ਪੁੱਤਰ ਲੜਾਈ ਝਗੜੇ 'ਚ ਨਹੀਂ ਰਹਿ ਸਕਦੀ, ਮੈਂ ਆਪ ਹੀ ਕਹਿਤਾ। ਘਰ 'ਚ ਮੈਨੂੰ ਕੋਈ ਮਨਾ ਨਹੀਂ, ਮਾਂ ਉਹ ਤੁਹਾਡਾ ਬੱਚਾ ਉੱਥੇ ਰਹਿੰਦਾ, ਹਾਂ ਬੱਚਾ, ਫਿਰ ਕੋਈ ਅਗਰ ਮਨਾ ਕਰੇ ਤਾਂ ਕਿਸ ਤਰ੍ਹਾਂ ਫਿਰ ਤੁਹਾਡੇ ਤੇ ਬੀਤ? ਹਾਂ ਉਹ ਤਾਂ ਫਿਰ ਹਰ ਇੱਕ ਮਾਂ ਦੇ ਬੀਤਦੀ ਹੈ, ਹਰ ਇੱਕ ਮਾਂ ਦੇ ਬੀਤੀ, ਹੁਣ ਮੈਂ ਵਕਤ 'ਤੇ ਪਾਸ ਕਰਨਾ ਹੀ ਹੈ, ਰਾਤ ਨੂੰ ਇਹ ਥੋੜ੍ਹਾ ਲੜਾਈ ਝਗੜੇ 'ਚ ਲੜਾਈ ਵਧਾਰਵਾਂ ਮੈਂ ਹੋਰ ਜ਼ਿਆਦਾ, ਮੈਂ ਵਧਾਉਣਾ ਨਹੀਂ ਚਾਹੁੰਦੀ, ਇਸ ਕਰਕੇ ਉਹ ਜਦੋਂ ਬੋਲਦੀ ਹੈ ਫਿਰ ਮੈਂ ਆਪਣੇ ਬਾਹਰ ਨੂੰ ਆ ਜਾਂਦੀ ਹਾਂ, ਮੈਂ ਲੜਾਈ ਮੱਠੀ ਪੈ ਜਾਂ। ਕੌਣ ਬੋਲਦੇ ਨੇ? ਨੂਰ ਆ, ਆਪਣੀ ਨੂੰਹ ਹੀ ਆ ਇੱਕ, ਬਸ ਉਹ ਹੀ ਆ, ਹੋਰ ਕੋਲ ਹੈ ਹੀ ਨਹੀਂ ਮੇਰੇ ਕੋਲ, ਬੱਚੇ ਨਿੱਕੇ ਨਿੱਕੇ ਥੋੜ੍ਹਾ ਬੋਲਦੇ। ਉਹਨਾਂ ਨੂੰ ਇਹ ਵੀ ਤੁਸੀਂ ਕਹਿ ਸਕਦੇ ਕਿ ਜਿਸ ਤਰ੍ਹਾਂ ਕਿ ਉਹਨਾਂ ਦੇ ਵੀ ਬੱਚੇ ਹੋਏ ਹੈਗੇ ਆ? ਹਾਂਜੀ, ਪੋਤੀਆਂ ਮੇਰੀਆਂ, ਉਹ ਦੇਖ ਰਹੀਆਂ ਸਭ ਕੁਛ, ਸਭ ਕੁਛ ਪਤਾ ਉਹਨਾਂ ਨੂੰ, ਅਤੇ ਫਿਰ ਡਰਦੀਆਂ ਫਿਰ ਮੇਰੇ ਕੋਲ ਆਉਂਦੀਆਂ ਨੇ, ਮੈਂ ਗੱਲ ਉਹ ਮਾਂ ਦੇ ਇੱਕ ਕੁੜੀ ਨਾਲ ਫਿਰ ਉਹਦੇ ਚਲੇ ਧੀ ਉਹ ਨਹੀਂ ਵੱਲੋਂ ਜਿਹੜਾ ਕਹਿੰਦੇ ਕਿ ਮਾਂ ਲਈ ਹਾਂਜੀ ਸਨਮਾਨ ਜਿਹੜਾ ਹੁੰਦਾ ਹੈ, ਹਾਂ ਤੁਹਾਡਾ ਜਿਹੜਾ ਕੀਤਾ ਜਾ ਰਿਹਾ? ਸਨਮਾਨ ਤਾਂ ਠੀਕ ਹੈ, ਫਿਰ ਸਭ ਆਖਿਰ ਗੱਲ ਉੱਥੇ ਮੁੱਕਦੀ ਹੈ, ਘਰ ਵਿਆਹ ਹੋ ਜਾਂਦਾ ਬੇਟੇ ਦਾ, ਫਿਰ ਉਹਨਾਂ ਦਾ ਹੋ ਜਾਂਦੇ ਸਭ, ਤੁਹਾਨੂੰ ਪਤਾ ਹੀ ਹੈ, ਮੈਂ ਕਹਿੰਦੀ ਹਾਂ ਬਸ, ਹੋਰ ਤਾਂ ਕੁਛ ਕਹਿਣਾ ਨਹੀਂ ਚਾਹੁੰਦੀ। ਅਤੇ ਹੁਣ ਤੁਸੀਂ ਇਸ ਵਕਤ ਕਿੱਥੇ ਜਾ? ਮੈਂ ਹੁਣ ਜਾਣਾ, ਮੈਂ ਆਪਣੇ ਘਰ ਜਾਣਾ, ਆਪਣੇ ਜਿੱਥੇ ਮੈਂ ਸੁਣਦੀ ਹਾਂ ਆਪਣੇ ਘਰ ਕਰਤਾਰਪੁਰੀ। ਤੁਸੀਂ ਤਾਂ ਕਹਿ ਰਹੇ ਕਿ ਤੁਸੀਂ ਆਸ਼ਰਮ ਰਹਿੰਦੇ? ਆਸ਼ਰਮ ਰਹਿੰਦੀ ਸੀ, 13 ਤਰੀਕ ਦੀ ਮੈਂ ਇੱਥੋਂ ਗਈ ਹਾਂ, 13 ਤਰੀਕ ਦੀ ਮੈਂ ਉੱਥੇ ਗਈ ਹਾਂ ਆਪਣੇ ਕਰਤਾਰਪੁਰ, ਇੱਥੋਂ ਹੀ ਕਰਤਾਰਪੁਰ ਜਿਹੜਾ ਹੁਣ ਤੁਸੀਂ ਰਹਿ ਰਹੇ ਹੋ ਕਿਰਾਏ ਦੇ ਮਕਾਨ? ਨਾ ਨਾ, ਆਪਣੀ ਜਗ੍ਹਾ ਵਾਂ ਸਾਡੀ, ਆਪਣੀ ਜਗ੍ਹਾ। ਹਾਂਜੀ, ਬੇਟਾ ਬਹੂ ਉੱਥੇ ਸਭ ਰਹਿੰਦੇ ਆ, ਉਹਨਾਂ ਨੇ ਆਪਣਾ ਸਾਡਾ ਗਾਰਡਨ ਵਾਲਾ ਸੀ, ਉਹਨਾਂ ਨੇ ਫਿਰ ਲੈਂਟਰ ਪਵਾ ਕੇ ਆਪਣਾ ਬਣਾ ਲਿਆ, ਉਹ ਹੁਣ ਮੇਰੀ ਬੇਟੀ ਵੀ ਆਉਂਦੀ ਹੈ ਤਾਂ ਉਹਨਾਂ ਨੂੰ ਕਹਿ ਦਿੰਦੇ ਆ ਬਈ ਹੁਣ ਇੱਦਾਂ ਹੀ ਆ, ਬਸ ਮਾਵਾਂ ਨਾਲ ਹੀ ਹੁੰਦੀਆਂ, ਮਾਂ ਪਿਓ ਨਾਲ ਹੀ ਹੁੰਦੇ, ਜੇ ਮਾਂ ਹੀ ਨਹੀਂ ਇੱਥੇ ਰਹਿੰਦੀ ਕਹਿੰਦੀ ਸਾਡੇ ਅਸੀਂ ਕੀ ਕਰਨਾ ਆ ਗਿਆ, ਨਹੀਂ ਗੱਲ ਮੈਂ ਆਸ਼ਰਮ 'ਚ ਸੁਰੰਦੀ ਸੀ, ਬਸ ਇਹੀ ਆ, ਮੈਂ ਹੁਣ ਬਸ ਥੱਕ ਗਈ ਹਾਂ, ਬਸ ਮੈਨੂੰ ਇਜਾਜ਼ਤ ਦਿਓ, ਥੈਂਕ ਯੂ। ਪਰ ਆ ਤੁਸੀਂ ਜੋ ਕਰਦੇ ਆ ਨਾ ਕਰੋ।
जलंधर तो निशा शर्मा की रिपोर्ट टीवी एनआरआई।